ਹੁਣ ਅੱਜ ਕੱਲ ਜਿੱਦਾਂ ਸਾਡਾ ਪੈਂਡੈਮਿਕ ਚੱਲ ਰਿਹਾ ਤੇ ਅਸੀਂ ਇਹਨਾਂ ਨੇ ਸਾਨੂੰ ਖਿਆਲ ਆਇਆ ਕਿ ਮਤਲਬ ਅੱਜ ਤੋਂ 2-3 ਸਾਲ ਬਾਅਦ ਵੀ ਕੋਈ ਇਦਾਂ ਦੇ ਵੀ ਲੋਕ ਹੋਣੇ ਆ ਜਿਹੜੇ ਹਾਲੇ ਵੀ ਇਹਨਾਂ ਨੇ ਘਰ ਦੇ ਅੰਦਰ ਬੈਠੇ ਹੋਣੇ ਆ ਕਿ ਨਹੀਂ ਹਾਲੇ ਹਾਲੇ ਠੀਕ ਨਹੀਂ ਹੋਇਆ ਇਹਨਾਂ ਨੇ ਕਿਹਨੂੰ ਮਤਲਬ ਕੀ ਪਤਾ ਵਾਪਸ ਆ ਜਾਵੇ ਕੀ ਹੋ ਜਾਵੇਗਾ ਤੇ ਉਹ ਜਿਹੜਾ ਫੇਅਰ ਜਿਹੜਾ ਹੈਗਾ ਨਾ ਉਹ ਜਿਹੜਾ ਇਹਨਾਂ ਸਾਡਾ ਡਰ ਹੈਗਾ ਉਹਨੂੰ ਮਤਲਬ ਕੱਢਣ ਦੇ ਬਾਰੇ ਇਹ ਫਿਲਮ ਹੈਗੀ ਹੈ ਤੇ ਮਤਲਬ 7 ਮਿੰਟ ਦੀ ਫਿਲਮ ਹੈ ਤੇ ਯੂ ਨੋ 7 ਫੁੱਟ ਦਾ ਨਾਂ ਹੈ ਤੋ ਕੈਸੀ ਹੋ ਤੁਮ ਜੀ ਰਹੀ ਹੋ ਕਾਫੀ ਹੈ ਕਿਆ ਅਰੇ ਜੀਨਾ ਕਾਫੀ ਹੈ ਇਸ ਸੈਸ਼ਨ ਕੇ ਰਿਸਕ ਸਮਝਦੇ ਹੋ ਸਟ੍ਰੈਸ ਮਤ ਲੋ ਆਂਚਲ ਪੈਂਡੇਮਿਕ ਖਤਮ ਹੋਏ 2 ਸਾਲ ਹੋ ਚੁੱਕੇ ਹੈ ਤੁਮੇ ਕੈਸੇ ਪਤਾ ਵਾਪਸ ਆਇਆ ਤੋ ਗਾਰੰਟੀ ਕੌਣ ਲੇਗਾ पागल हो क्या 3 साल पहले जब लॉकडाउन शुरू हुआ था कहाँ थी आप 7 फीट बॉलीवुड वाले दी प्रॉब्लम आई है कि यू नो क्योंकि वो मशहूर भी यू नो लाइक थोड़े ज्यादा होते ने तो फिर बदनाम भी ज्यादा होते ने सत श्री अकाल मैं परमजीत कौर सैनी ते आज खास पेशकश लैके असीं तुहाडे रूबरू होए आ जिवें कि साडी हमेशा ही कोशिश हुंदी है कि जी टीवी दे माध्यम दे नाल असीं तुहानूं कुछ खास शख्सियतां दे नाल मिलाइए सो इस कड़ी दे विच अज मेरे नाल स्टूडियो दे विच मौजूद ने जो डायरैक्टर भी ने ते राइटर भी ने अर्जुन सूरी जी सब तो पहला अर्जुन सूरी जी तुहाडा स्वागत करदी आ थैंक यू सो मच जी तुहानूं दस दईए कि अर्जुन सूरी जी फिल्म मेकर ने राइटर ने ते इना दी एक खास जो फिल्म है 7 फीट उसनू इंडियन फिल्म प्रोजेक्ट दे वलो जो प्राइज मिले विन कीता इस प्रोजेक्ट नू इस फिल्म दा जितना कोई सोखी गल नहीं सी क्योंकि इंडियन फिल्म प्रोजेक्ट दे विच जाना ही पहली गल बहुत वड्डी गल है उस तो बाद उत्थों जीत के आना उस तो भी वड्डी गल हो जांदी है ये जो कॉम्पीटिशन है कोई सौखा नहीं हुंदा बहुत ही ज़्यादा औखा हुंदा है इस दौरान किन्ना औखा हुंदा है इस बारे इन्हां दे नाल गलबात करदे आं ते जानदे आं कि जिहड़ी इन्हां दी फिल्म 7 फीट इस कॉम्पीटिशन दे विच जीती है उस दे बारे दे विच इन्हां दा की कहना है सब तो पहला अर्जुन सूरी जी थोड़ी जो फिल्म है इंडियन फिल्म प्रोजेक्ट दे विच 7 फीट है वो पहली गल चुनी गई फिर उस तो बाद जेतू भी हुई इस फिल्म दा जो कह देंदे थीम की सी इस फिल्म दे विच की मैसेज दिता गया सी तुहाडे वल्लों जी ये जिहड़ा प्रोजेक्ट होंदा ना ये लाइक यू नो मतलब सानू मतलब 50 आवर्स मिलदे है आफ्टर यू नो दे गिव अस द टॉपिक ते आपां नू 50 आवर्स दे विच ये वाली फिल्म नू यू नो लिखना है शूट करना है कास्टिंग करना है यू नो एडिट करके उन्हां नू 50 आवर्स तो बाद यू नो असीं उन्हां नूं देनी हुंदी है ते ये सानूं टॉपिक मिलिया सीगा ब्रेव न्यू वर्ल्ड ते ब्रेव न्यू वर्ल्ड जिदा लाइक इसका मतलब हो गया लाइक यू नो हुण अजकल जिदा साडा पैंडेमिक चल रहा है ते असीं इन्होंने सानूं ख्याल आया कि मतलब अज तो 2-3 साल बाद भी कोई इदां दे भी लोक होने है जिहड़े हाले भी इन्होंने यू नो घर दे अंदर बैठे होने है कि नहीं हाले हाले ठीक नहीं होया इन्होंने किहनूं मतलब की पता वापस आ जावे की हो जाएगा ते ओ जड़ा फियर जड़ा हैगा ना ओ जड़ा यू नो सर डर हैगा ओनू मतलब कड्डन दे बारे ए फिल्म हैगी है ते मतलब 7 मिनट दी फिल्म है ते यू नो 7 फुट दा नाम है बिल्कुल जो एक क्योंकि तुसी दस्या कि तुहाडी जो थीम है ओ एक डर दे उपर है क्योंकि असी सब जानदे हां कि कोरोना महामारी चल रही है ते इस समय जदों तक दवाई सामने नहीं आंदी ते एक डर जिहा लोकां दे विच बनिया रहिंदा है ते ए डर जदों घट होवे ओ भी नुकसानदेह हुंदा है ए डर जे हदों वध हो जावे ते ओ भी नुकसानदेह हुंदा है जिदा तुसी दस्या कि तुहाडी फिल्म दे विच जदों हुण ए महामारी चली जाएगी उस तों बाद लोकां दा की सोचना रहिंदा है किन्ना क डर रहिंदा उस दे ਪਰ ਬਣੀ ਹੈ ਪਰ ਜਿਵੇਂ ਤੁਸੀਂ ਦੱਸਿਆ ਕਿ ਸਿਰਫ 50 ਘੰਟੇ ਫਿਲਮ ਦਾ ਪਹਿਲਾ ਥੀਮ ਮਿਲਣਾ ਫਿਰ ਉਸ ਦੇ ਬਾਰੇ ਦੇ ਵਿੱਚ ਸੋਚਣਾ ਕਿ ਕਿਸ ਦੇ ਉੱਪਰ ਫਿਲਮ ਬਣਾਈ ਜਾਵੇ ਫਿਰ ਉਸ ਦੇ ਲਈ ਕਾਸਟਿੰਗ ਕਰਨੀ ਫਿਲਮ ਦੀ ਡਾਇਰੈਕਸ਼ਨ ਐਡੀਟਿੰਗ 50 ਘੰਟੇ ਥੋੜੇ ਜਿਹੇ ਨਹੀਂ ਲੱਗਦੇ ਫਿਰ ਇੱਕ ਮੈਸੇਜ ਵਾਲੀ ਵੀਡੀਓ ਜਾਣਾ ਲੋਕਾਂ ਦੇ ਵਿੱਚ ਉਹ ਵੀ ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਲੋਕਾਂ ਦੇ ਵਿੱਚ ਕੋਈ ਮੈਸੇਜ ਵੀ ਜਾਵੇ ਤੇ ਉਸ ਤੋਂ ਬਾਅਦ ਤੁਹਾਨੂੰ ਸਕਸੈਸ ਵੀ ਮਿਲੇ ਵਿਨ ਵੀ ਹੋਵੋ ਇਸ ਸਾਰੇ ਪ੍ਰੈਸ਼ਰ ਦੇ ਵਿੱਚ ਕੰਮ ਕਰਨਾ ਕਿੰਨਾ ਕੁ ਸੌਖਾ ਰਿਹਾ ਜਾਂ ਕਿੰਨਾ ਕੁ ਔਖਾ ਰਿਹਾ ਮਜ਼ਾ ਆਉਂਦਾ ਜੀ ਮਤਲਬ ਔਖਾ ਤਾਂ ਹੈ ਯੂ ਨੋ ਨੀਂਦ ਨਹੀਂ ਮਿਲਦੀ 50 ਘੰਟੇ 2 ਦਿਨ ਯੂ ਨੋ ਲਾਈਕ ਮਤਲਬ ਐਟ ਲੀਸਟ ਲਾਈਕ ਯੂ ਨੋ ਮਤਲਬ ਮੇਨ ਜਿਹੜੀ ਟੀਮ ਹੈ ਕੋਰ ਟੀਮ ਹੈ ਉਹਨੂੰ ਤਾਂ ਸੌਣ ਦਾ ਮੌਕਾ ਨਹੀਂ ਮਿਲਦਾ ਬਿਲਕੁਲ ਤੇ ਬਾਕੀ ਹੁਣ ਆਪਾਂ ਨੂੰ ਉੱਥੇ ਕਿੰਨੇ ਲਾਈਕ 6-7 ਸਾਲ ਹੋ ਗਏ ਬੰਬੇ ਤੇ ਮਤਲਬ ਟੀਮ ਜਿਹੜੀ ਹੈਗੀ ਸਾਡੀ ਯੂ ਨੋ ਕਾਫੀ ਚੰਗੀ ਹੈ ਕਾਫੀ ਪੱਕੀ ਟੀਮ ਹੈ ਤੇ ਯੂ ਨੋ ਲਿਖ ਲਿਖ ਕੇ ਇੱਕ ਰਾਤ ਬਹਿ ਕੇ ਅਸੀਂ ਸਾਰੇ ਯੂ ਨੋ ਵੀ ਵਰਕ ਔਨ ਦ ਸਕ੍ਰਿਪਟ ਯੂ ਨੋ ਸਭ ਲਿਖਦੇ ਹਾਂ ਸਭ ਕੁਝ ਕਰਦੇ ਹਾਂ ਤੇ ਬਸ ਉਹੀ ਯੂ ਨੋ ਲਾਈਕ ਮਤਲਬ ਔਖਾ ਹੈ ਬਟ ਇਟਸ ਫਨ ਲਾਈਕ ਮਤਲਬ ਬਹੁਤ ਮਜ਼ਾ ਆਉਂਦਾ ਜਦੋਂ ਜਿੱਤ ਜਾਂਦੇ ਹੋ ਉਦੋਂ ਅਲੱਗ ਹੀ ਤਰ੍ਹਾਂ ਦੀ ਫੀਲ ਹੁੰਦੀ ਹੈ ਫਿਰ ਉਹ 2 ਦਿਨ ਦੀ ਨੀਂਦ ਤੁਹਾਨੂੰ ਭੁੱਲ ਜਾਂਦੀ ਹੈ ਕਿ ਨਹੀਂ ਚਲੋ ਜੇ ਉਹ ਮਿਹਨਤ ਸੀ ਤੇ ਅੱਜ ਜਿੱਤ ਗਏ ਆ ਕਰੇਗਾ ਮਤਲਬ ਉਹ ਮਤਲਬ
जे यू नो जे ऐसी ना भी यू नो सरप्राइज जे ना भी आवे ना जो मतलब 50 आ तो बाद जो यू नो लाइक जो अपलोड कर देने हैं फिल्म उदो ही लगता है कि यार मतलब ऐसी फिल्म बना ली 50 घंटे आज बाकी फिर जित के वो चीज वक्री है। बिल्कुल सूरज जी, तुसी जलंधर तो हो ते तुसी मैनू जिवें दस्या कि तुसी जो बॉम्बे रहने हो 6-7 साल हो चुके हैं, जिथे फिल्मा बनाउण दे लई जिथे 6 महीने साल तक कई साल तक लग जाते हैं 50 घंटे दे विच फिल्म बना के, एक बहुत ही वधिया महसूस हुंदा है। ते बॉम्बे जेकर असीं बॉम्बे की गल करिए, फिल्म इंडस्ट्री की गल करिए, बॉलीवुड की गल करिए, ते पंजाबियों ने अलग ही तरह के नाम उत्थे भी कमाया होया। सो एक जलंधर दे मुंडे दा बॉम्बे दे विच जाना एक चेंज आया लाइफ दे विच, क्योंकि बॉम्बे दी लाइफ किसी होर तरह दी है, जलंधर दी लाइफ पंजाब दी लाइफ अपनी लाइफ है। की डिफरेंस थानू अपनी लाइफ दे विच अपने आप च लगा? देखो जलंधर दी लाइफ ते बहुत वधिया, बॉम्बे दी लाइफ च थोड़ा शांति है, है ना, ठंड है, गर्मी है, मौसम है, उत्थे ते मौसम है ही नहीं बिल्कुल ते दूजा मतलब फास्ट लाइफ है थोड़ी ज्यादा, मतलब टाइम मतलब एक दिन च एक काम हुंदा है, इत्थे असीं 8-10 काम कर लैने दिन च, बिल्कुल उत्थे इन्ना यू नो सारा ट्रैफिक है, बट चंगी गल है अपॉर्चुनिटी बहुत है। जिदा मतलब यू नो मैं जो फिल्म स्कूल तो होया पास आउट तो यू नो लाइक साढ़े मतलब सीनियर जो थे उन्होंने पहले काम देना शुरू करता, हौली हौली फिर असं आपे करने लग पे, हूँ असं एड्स भी करते हैं, यू नो लाइक सर कॉपोरेट फिल्म भी करते हैं, तो हूँ असं अगले साल यू नो मतलब फीचर बना जा रहे हैं जी असं इस साल बनानी सी, बट तुहानू पता की होया इस साल इस साल तो करोना ने सारा कुछ ही खत्म कर दिया। सो हुण 2021 दे विच एक नवी जो बंदे नू आस है कि कुछ वधिया करांगे जी, एक जो मेरा सवाल सी कि लाइफ च किन्ना क चेंज आंदा है, क्योंकि जदों देखा जांदा है कि जदों कोई पंजाब तो बाहर मुल्क दे विच विदेश दे विच कोई पंजाबी जांदा है तो बहुत ही जल्द कोई कई लोग तो जड़ां दे नाल जुड़े रहिंदे ने ते कई लोग बहुत ही जल्द बदल जांदे ने। जे हुण तुहाडी गल करां कि तुसीं 6-7 साल तो बॉम्बे नींद नींद उसे घट है थोड़ी, मतलब पर्सनल लाइफ ज्यादा इफेक्ट कर दी है बॉलीवुड दे विच जाके? नहीं पर्सनल लाइफ इदा कोई इफेक्ट नहीं कर रही, मैं लोग सारे बहुत चंगे ने, ये तो आजकल इवें यू नो लाइक सर न्यूज़ च आ जांदा है बड़ा कुछ उत्थे ਲੋਕੀ ਸਾਰੇ ਮੈਨੂੰ ਤੇ ਮਤਲਬ ਯੂ نو ਲਾਈਕ ਨਿਊਜ਼ ਦੇ ਵਿੱਚ ਕੁਝ ਜ਼ਿਆਦਾ ਹੀ ਜ਼ਿਆਦਾ ਉਹ ਕਰ ਦਿੰਦੇ ਲੋਕੀ ਸਾਰੇ ਮਤਲਬ ਉਸ ਤਰ੍ਹਾਂ ਦੇ ਹੀ ਹੈ ਸਾਰੇ, ਮੈਂ ਲਾਈਕ ਲੋਕ ਸਾਰੇ ਬਾਲੀਵੁੱਡ ਚ ਬਹੁਤ ਵਧੀਆ ਨੇ, ਮਤਲਬ ਐਟ ਲੀਸਟ ਯੂ نو ਲਾਈਕ ਜਿੱਥੇ ਤੱਕ ਮੈਨੂੰ ਮਿਲੇ ਨੇ ਉਹ ਤੇ ਬਹੁਤ ਵਧੀਆ, ਤੇ ਇੱਕ ਵੈਰੀ ਸਟਰੋਂਗ ਵੀ ਯੂ نو ਕੀ ਕਹਿੰਦੇ ਮਤਲਬ ਲਾਈਕ ਬਾਲੀਵੁੱਡ ਦੀ ਪੰਜਾਬੀ ਕਮਿਊਨਿਟੀ ਬਹੁਤ ਸਟਰੋਂਗ ਹੈ, ਤੁਹਾਨੂੰ ਜੇ ਕੁਝ ਵੀ ਚਾਹੀਦਾ ਹੋਏ ਹੈਲਪ ਚਾਹੀਦੀ ਹੋਏ ਯੂ نو ਜੇ ਯੂ نو ਜੇ ਤੁਸੀਂ ਕੰਮ ਲੱਭ ਰਹੇ ਹੋ ਯੂ نو ਇਫ ਯੂ ਜਸਟ ਮੂਵਡ ਹੋਣੇ ਗਏ ਹੋ ਉੱਥੇ ਐਂਡ ਤੁਸੀਂ ਮਤਲਬ ਕੰਮ ਲੱਭ ਰਹੇ ਉੱਥੇ ਮਤਲਬ ਕਮਿਊਨਿਟੀ ਬਹੁਤ ਵਧੀਆ ਆਪਣੀ ਪੰਜਾਬੀ ਕਮਿਊਨਿਟੀ, ਬਾਕੀ ਦੇਖੋ ਬੈਡ ਐਲੀਮੈਂਟਸ ਤੇ ਹਰ ਪਾਸੇ ਹੁੰਦੇ ਆ, ਹਰ ਫੀਲਡ 'ਚ ਹੁੰਦੇ ਆ, ਇਗਨੋਰ ਕਰੋ ਤੇ ਅੱਗੇ ਵਧੋ ਆਪਣਾ ਕੰਮ ਕਰੋ, ਕਿਉਂ ਇਹਨਾਂ ਵਿੱਚ ਪਿਆ? ਬਿਲਕੁਲ ਸੂਰਜ ਜੀ, ਇੱਕ ਗੱਲ ਹੋਰ ਹੈ ਕਿ ਤੁਸੀਂ ਇਹ ਫਿਲਮ ਜੋ 7 ਫੀਟ ਬਣਾਈ ਹੈ, ਇਸ ਤੋਂ ਪਹਿਲਾਂ ਤੁਸੀਂ ਕਿਹੜੇ ਪ੍ਰੋਜੈਕਟ ਕੀਤੇ ਨੇ ਕਿ ਉਹਨਾਂ ਨੂੰ ਇੰਨੀ ਚਰਚਾ ਮਿਲੀ ਹੈ ਜਿੰਨਾ 7 ਫੀਟ ਨੂੰ ਮਿਲ ਰਹੀ ਹੈ ਤੇ ਅਲੱਗ ਹੀ ਤੁਸੀਂ ਪ੍ਰਾਊਡ ਮਹਿਸੂਸ ਕਰਦੇ ਹੋ? ਜੀ ਆਪਾਂ ਇਸ ਤੋਂ ਪਹਿਲਾਂ ਆਪਾਂ ਐਡਸ ਵੈਡਸ ਯੂ نو ਲਾਈਕ ਸੋ ਕਰ ਰਹੇ ਹਾਂ 4-5 ਸਾਲਾਂ ਤੋਂ, ਤੇ ਮਤਲਬ ਫੀਚਰ ਆਪਣਾ ਲਾਈਕ ਯੂ نو ਪਲੈਨਿੰਗ ਕਰ ਰਹੇ ਸੀਗੇ ਇਸ ਸਾਲ ਹੋਣੀ ਸੀ ਉਹ ਤੇ ਹਲੇ ਨਹੀਂ, ਅਗਲੇ ਸਾਲ ਬਣੇਗੀ, ਤੇ ਸ਼ਾਰਟ ਫਿਲਮਸ ਮੈਂ ਕੀਤੀਆਂ ਜੀ ਕਾਫੀ 25-30 ਸ਼ਾਰਟ ਫਿਲਮ ਕਰ ਚੁੱਕਾ ਮੈਂ 2007 ਤੋਂ ਸ਼ਾਰਟ ਫਿਲਮ ਮੈਂ ਮੈਨੂੰ ਸਭ ਬਣਾ ਰਿਹਾ, ਬਟ ਮਤਲਬ ਇਹ ਯੂ نو ਦਿਸ ਇਜ਼ ਲਾਈਕ ਅ ਪਲੈਟਫਾਰਮ ਕਿ ਯੂ نو ਲਾਈਕ ਇੱਕ ਫਿਲਮ ਜਿਹੜੀ ਹੈਗੀ ਸੀ ਉਹ ਲਾਈਕ ਆਲ ਓਵਰ ਇੰਡੀਆ ਜਿਹੜਾ ਉਹਨੂੰ ਯੂ نو ਸਭ ਟੋਪ ਪ੍ਰਾਈਜ਼ ਜੇ ਆਇਆ ਹੈ, ਹੁਣ ਆਪਾਂ ਨੂੰ ਇੱਦਾਂ ਹੈ ਕਿ ਚਲੋ ਠੀਕ ਹੈ ਹੁਣ ਆਪਾਂ ਜੇ ਯੂ نو ਇਫ ਯੂ ਵਾਂਟ ਟੂ ਮੇਕ ਮੋਰ ਫਿਲਮਸ ਜੇ ਆਪਾਂ ਯੂ نو ਹੋਰ ਜੇ ਆਪਾਂ ਫਿਲਮਾਂ ਬਣਾਉਣ ਜਾਈਏ ਤਾਂ ਸਾਨੂੰ ਮਾੜੀ ਜਿਹੀ ਆਸਾਨੀ ਹੋ ਜਾਂਦੀ ਹੈ ਯੂ نو ਕਿਉਂਕਿ ਇੱਕ ਤਰ੍ਹਾਂ ਤੁਸੀਂ ਆਪਣੇ ਆਪ ਨੂੰ ਇੱਕ ਲੈਵਲ ਤੇ ਯੂ نو ਸਭ ਪ੍ਰੂਫ ਕਰਤਾ ਹੈ, ਹੁਣ ਜੇ ਐਕਟਰ ਹੋਵੇ ਯੂ نو ਫਾਈਨੈਂਸਰ ਹੋ ਗਏ ਐਕਟਰ ਹੋ ਗਏ ਯੂ نو ਕੀ ਸਿਨੇਮਾਟੋਗ੍ਰਾਫਰ ਹੋ ਗਏ ਪ੍ਰੋਡਿਊਸਰ ਹੋ ਗਏ ਸਾਰਿਆਂ ਨੂੰ ਇੱਕ ਯੂ نو ਲਾਈਕ ਆਸ ਜੀ ਹੈਗੀ ਹੈ ਕਿ ਹਾਂ ਯੂ نو ਲਾਈਕ ਯੂ نو ਕੰਮ ਆਉਂਦਾ ਉਹਨਾਂ ਨੂੰ, ਬਿਲਕੁਲ ਬਿਲਕੁਲ, ਜੇ ਉਹ ਚੀਜ਼ ਹੋ ਜਾਵੇ ਤੇ ਫਿਰ ਲਾਈਕ ਕੰਮ ਥੋੜਾ ਵਧੀਆ ਚੱਲ ਜਾਂਦਾ, ਬਿਲਕੁਲ ਇੱਕ ਇਸ ਪੱਧਰ ਦੀ ਇੱਕ ਜਿੱਤ ਮਿਲਣਾ ਉਹ ਕਿਤੇ ਨਾ ਕਿਤੇ ਸਰਟੀਫਾਈ ਕਰ ਦਿੰਦੀ ਹੈ, ਸਰਟੀਫਿਕੇਟ ਮਿਲ ਜਾਂਦਾ ਤੁਹਾਨੂੰ। ਹੁਣ ਤੁਹਾਡਾ ਕੋਈ ਨੈਕਸਟ ਪ੍ਰੋਜੈਕਟ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ ਨੇ ਜਾਂ ਕੋਈ ਗੱਲ ਕਰਨਾ ਚਾਹੋ ਕਿ ਫਿਲਮ ਨੈਕਸਟ ਪ੍ਰੋਜੈਕਟ ਦੀ ਆ ਰਹੀ ਹੈ? ਅਸੀਂ ਇੱਕ ਅਸੀਂ ਫਿਲਮ ਲਾਈਕ ਸ਼ੂਟ ਕਰ ਰਹੇ ਹਾਂ 2021 ਚ, ਇਹ ਉਹ ਫਿਲਮ ਅਸੀਂ ਸ਼ੂਟ ਕਰਨ ਲੱਗੇ ਹਾਂ ਯੂ نو ਲਾਈਕ ਕੀ ਕਹਿੰਦੇ ਮਤਲਬ ਪਹਾੜਾਂ 'ਚ ਸ਼ੂਟ ਕਰਨੀ ਹੈ, ਤਿੰਨ ਲੋਕਾਂ ਦੀ ਕਹਾਣੀ ਹੈ, ਤੇ ਮਤਲਬ ਬਹੁਤ ਬਹੁਤ ਇੰਟਰਸਟਿੰਗ ਯੂ نو ਸਾਰਾ ਸਾਈਕੋਲੋਜੀਕਲ ਥ੍ਰਿਲਰ ਹੈਗਾ,
ਤੇ ਤੁਸੀਂ ਦੇਖਿਓ ਜਦੋਂ ਆਓਗੇ ਤਾਂ ਠੀਕ ਹੈ ਯਾਨੀ ਸਸਪੈਂਸ ਬਰਕਰਾਰ ਰੱਖਣਾ ਇਹ ਫਿਲਮ ਵਾਲਿਆਂ ਦੀ ਖਾਸ ਗੱਲ ਹੁੰਦੀ ਹੈ ਕਿ ਉਹ ਫਿਲਮ ਦੇ ਜਦ ਤੱਕ ਉਹ ਰਿਲੀਜ਼ ਨਹੀਂ ਹੋ ਜਾਂਦੀ ਉਹਨੇ ਸਸਪੈਂਸ ਬਰਕਰਾਰ ਰੱਖਣਾ ਚਲੋ ਇੱਕ ਥੋੜਾ ਜਿਹਾ ਸਸਪੈਂਸ ਹਟਾ ਦਿੰਦੇ ਹਾਂ ਕਿ 7 ਫੀਟ ਜੋ ਫਿਲਮ ਹੈ ਚਲੋ ਪੂਰਾ ਤਾਂ ਸਸਪੈਂਸ ਨਾ ਹੀ ਹਟਾਓ ਪਰ ਜੇਕਰ ਆਪਾਂ ਦਰਸ਼ਕਾਂ ਨੂੰ 7 ਫੀਟ ਦੀ ਕਹਾਣੀ ਸੁਣਾਉਣੀ ਹੋਵੇ ਤੁਹਾਡੇ ਲਫ਼ਜ਼ਾਂ 'ਚ ਤਾਂ ਕੀ ਸੁਣਾਓਗੇ ਦੇਖੋ ਛੋਟੀ ਜਿਹੀ ਫਿਲਮ ਹੈ ਮਤਲਬ ਯੂ نو ਇਫ ਯੂ ਗੋ ਔਨ YouTube ਤੇ ਜੇ ਤੁਸੀਂ ਲਾ ਕੇ ਜੇ ਤੁਸੀਂ ਜਾ ਕੇ ਲਿਖਦੇ ਹੋ 7 ਫੀਟ ਤੇ ਤੁਹਾਨੂੰ ਫਿਲਮ ਸਾਰੀ ਲੱਭ ਜੇਗੀ ਉੱਥੇ ਬਟ ਫਿਲਮ ਬੇਸਿਕਲੀ ਉਸੇ ਯੂ نو ਕੀ ਕਹਿੰਦੇ ਇੱਕ ਯੂ نو ਸਰ ਫੀਅਰ ਦੇ ਬਾਰੇ ਹੈ ਜਿਹੜਾ ਅਸੀਂ ਯੂ نو ਸਾਈਕੋਲੋਜੀਕਲ ਯੂ نو ਸਰ ਪੈਰਾਨੋਇਆ ਜੇ ਯੂ نو ਜੇ ਆਪਾਂ ਕਹੀਏ ਤੇ ਉਹਨੂੰ ਹਟਾਉਣ ਲਈ ਆਪਾਂ ਕੀ ਯੂ نو ਲਾਈਕ ਮਤਲਬ ਕੀ ਲਾਈਕ ਸਰ ਥੌਟਸ ਹੈ ਤੇ ਜਿਹੜਾ ਉਹਦਾ ਮਤਲਬ ਕੋਰ ਜਿਹੜਾ ਥੌਟ ਹੈ ਫਿਲਮ ਦਾ ਉਹ ਬੇਸਿਕਲੀ ਇਹੀ ਹੈ ਕਿ ਮਤਲਬ ਜੀਣਾ ਕਾਫੀ ਨਹੀਂ ਹੈਗਾ ਬਿਲਕੁਲ ਜੀਣ ਤੋਂ ਅੱਗੇ ਵੀ ਇੱਕ ਚੀਜ਼ ਹੈ ਉਹਦਾ ਨਾਂ ਹੈ ਜ਼ਿੰਦਗੀ ਮਤਲਬ ਜੀਓਗੇ ਤੁਸੀਂ ਯੂ نو ਲਾਈਕ ਰੂਮ ਦੇ ਵਿੱਚ ਬਹਿ ਜਾਓ ਸਾਰਾ ਕੁਝ ਬੰਦ ਕਰਕੇ ਬਹਿ ਜਾਓ ਯੂ نو ਸੈਨੇਟਾਈਜ਼ ਕਰਦੇ ਰਹੋ ਸਾਰਾ ਦਿਨ ਠੀਕ ਹੈ ਤੁਸੀਂ ਪੱਕਾ ਜੀਓਗੇ ਬਟ ਤੁਹਾਡੀ ਜ਼ਿੰਦਗੀ ਨਹੀਂ ਹੋਣੀ ਬਿਲਕੁਲ ਕਰੋਨਾ ਨੇ ਕੁਝ ਅਜਿਹਾ ਹੀ ਕਰ ਦਿੱਤਾ ਸੀ ਲਾਸਟ ਟਾਈਮ ਦੇ ਵਿੱਚ ਤੇ ਇਸੇ ਦੇ ਉੱਪਰ ਤੁਹਾਡੇ ਵੱਲੋਂ ਫਿਲਮ ਬਣਾਈ ਉਹਦਾ ਵੀ ਪੰਜਾਬੀ ਕਹਿੰਦੇ ਨੇ ਦੋ ਕਦਮ ਘੱਟ ਤੁਰਨਾ ਤੁਰਨਾ ਮਣਕ ਦੇ ਨਾਲ ਤੇ ਦੋ ਦਿਨ ਘੱਟ ਜੀਣਾ ਜੀਣਾ ਅਣਖ ਦੇ ਨਾਲ ਤੇ ਜੇਕਰ ਇਹ ਡਰ ਹੋਵੇ ਇਹ ਡਰ ਜੇ ਨਾ ਹੋਵੇ ਤਾਂ ਵੀ ਮੌਤ ਨੂੰ ਮਖੌਲ ਹੁੰਦੀ ਹੈ ਤੇ ਜੇ ਡਰ ਹੱਦੋਂ ਵੱਧ ਦਿਮਾਗ ਨੂੰ ਚੜ ਜਾਵੇ ਫਿਰ ਜਿਵੇਂ ਤੁਸੀਂ ਦੱਸਿਆ ਫਿਰ ਬੰਦਾ ਜੀਂਦਾ ਹੀ ਹੈ ਫਿਰ ਜ਼ਿੰਦਗੀ ਨਹੀਂ ਜੀਂਦਾ ਬਿਲਕੁਲ ਸੋ ਬਹੁਤ ਹੀ ਵਧੀਆ ਫਿਲਮ ਹੈ ਇਸ ਦੀਆਂ ਝਲਕੀਆਂ ਵੀ ਤੁਹਾਨੂੰ ਵਿਖਾਉਂਦੇ ਹਾਂ And she continued to explore our vast planet, taking it all in, soaking in every bit of the life that she'd always wanted. She never could stop. She never could give up. My first film. What do you think? Dr. Avi? Ji. टेस्ट रिपोर्ट्स लाए हैं जी कब कराया था टेस्ट आज सुबह हमेशा की तरह किसी और से मिले टेस्ट के बाद सिर्फ अपने कुत्ते से आप भी एक पाल लीजिए कंपनी मिल जाएगी आइए थैंक यू आई एम सॉरी मुझसे नहीं हो पाएगा ये मैंने तुम्हारे सारे कंडीशंस माने बट मेरी सिर्फ एक ही कंडीशन थी और वो भी तुमने अभी तक नहीं मानी तुम किसी और को ढूंढ लो प्लीज सिट आंचल तुम्हें मालूम है ना मैंने ये सब क्यों पहन रखा है फिर फॉर सेफ्टी ओके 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 ठीक है आर यू श्योर अबाउट दिस यस आई एम Come on. कुछ नहीं हुआ है रिलैक्स तो कैसी हो तुम जी रही हूं काफी है क्या अरे जीना काफी है और है ही क्या जिंदगी वही तो कहा मैंने फर्क है डॉक्टर अभी आप कभी तो साफ साफ बोला करो आपको साफ नहीं लगा नहीं तो सैनिटाइज कर लीजिए इस सेशन के रिस्क समझते हो स्ट्रेस मत लो आंचल पैंडेमिक खत्म हुए 2 साल हो चुके हैं तुम्हें कैसे पता वापस आया तो गारंटी कौन लेगा मैं तुम्हें सिर्फ एक ही बात की गारंटी दे सकता हूँ कि तुम जितना समय अपने आप को एक कमरे में बंद करके रखोगी
तुम्हें कुछ नहीं होगा। एग्जैक्टली कुछ भी नहीं होगा। अरे मैंने चाय मंगवाई थी। व्हाट? तुम पियोगे ना? आर यू आउट ऑफ योर माइंड? लिसन, नो नो स्टॉप। पागल हो क्या? 3 साल पहले जब लॉकडाउन शुरू हुआ था कहां थी आप? लिसन, जाओ प्लीज। सेवन फीट, वी ऑल लर्न द रूल्स राइट? व्हाई आर यू डूइंग दिस? काफी मुश्किल रहा होगा ना। आई रिमेंबर तुमने मेंशन किया था कि तुम्हारी कोई फिल्म आने वाली है। फाइन, मेरी फिल्म आने वाली थी। इनफैक्ट हमने प्रीव्यू भी रखा था एंड वी ऑल वर सो एक्साइटेड, बट देन लॉकडाउन हुआ, यू नो एवरीथिंग वाज शट, थिएटर्स बंद हो गए। ऑब्वियसली मतलब मुझे थोड़े से एडिट में चेंजेस करने थे, बट आई ऑब्वियसली कुडंट गो, एंड आप समझ सकते हो ना, इट वॉज नॉट पॉसिबल, इट वॉज इम्पॉसिबल। व्हाट डिड यू जस्ट से? इट वॉज इम्पॉसिबल। व्हाट? इट वॉज इम्पॉसिबल। माय फर्स्ट फिल्म, व्हाट डू यू थिंक? आई मीन एक्चुअली इट्स नाइस यू नो, बट व्हाट डू यू गाइस थिंक? एग्जैक्टली, आई फील something is missing. 50 lakh cases, in fact 90,000 is coming in. Bengaluru International Airport has been put on high alert over coronavirus crisis. Dekhiye, mahamari ke khilaf mahid mein jeet hasil karne ki purzor koshish ho rahi hai vaigyanik. Catch! Kabhi kabhi ek jhatka chahiye hota hai bas. Ja rahe ho? सो ये सी अर्जुन सूरी होरां दी जो फिल्म है सैवन फीट, बहुत ही वधिया मैसेज दिता गया। इसी दे नाल सूरी जी तुहाडे नाल गलबात कर लैंदे आ। तुसी दस्या कि तुसी बॉम्बे चले गए, उत्थे जाके तुसी मेहनत कीती, हुण तुसी एक मुकाम वल मुकाम हासिल करन दे लई मेहनत कर रहे हो। पर जेकर थोड़ी जी बॉलीवुड दी भी गल कर लईए, जिहो जिहियां खबरां आ रहियां ने जां जिहो जिहे बॉलीवुड दे उहनां दे ही अदाकार उहनां दा ही भंडी प्रचार कर रहे ने, पर तुहाडी नज़र दे विच जदों बॉलीवुड दे विच कोई फ्रैशर जांदा है उहनूं किहड़ियां मुश्किलां दा सामना करना पैंदा शाहरुख खान ने भी स्टार्ट किया था, कितों किया था? स्टेज तो स्टार्ट किया था, उस तो बाद फिर यू नो ही डिड सम की कहते थिएटर किया। सारे की एक लाइक अपनी एक होंगी जर्नी है ना। तो जो फिल्म मेकर है वो मतलब फिल्म तो अज की डेट तो आई थिंक यू कैन यू नो लाइक अपने फोन से फिल्म बना सकते हो। बिल्कुल, फिल्म यू नो औखा नहीं है, फिल्म बनाना फिल्म बनाना सीखना भी औखा नहीं है। थोड़ा कम जे जे आदमी जे सर करके जावे ते मतलब गलत पासे ना पवे। बिल्कुल, क्योंकि वो ते हर फील्ड च लाइक आई सेड लाइक हर फील्ड च तुहानू वो वाली यू नो सारी टेम्पटेशन होनी है। तुसी यू नो लाइक द मोमेंट यू नो लाइक तुसी घरों बाहर निकलोगे सारी दुनिया तुहाडे पिछे आएगी। बिल्कुल, वो खाली बॉलीवुड का नहीं है, वो हर चीज का, हर फील्ड का, हर चीज का। ते मतलब यू नो बॉलीवुड वाले दी प्रॉब्लम आई है कि यू नो क्योंकि वो मशहूर भी यू नो लाइक थोड़े ज्यादा होंदे ने ते फिर बदनाम भी ज्यादा होंदे ने। बिल्कुल।
ਜਿੰਨੀ ਮਸ਼ਹੂਰੀ ਉਨੀ ਬਦਨਾਮੀ ਬਿਲਕੁਲ ਸੋ ਲਗਾਤਾਰ ਕਿਉਂਕਿ ਜਿਵੇਂ ਤੁਸੀਂ ਦੱਸਿਆ ਇਹਦਾ ਨਿਚੋੜ ਹੈ ਕਿ ਹੁਨਰ ਹੋਣਾ ਚਾਹੀਦਾ ਹੈ ਜੇਕਰ ਤੁਹਾਡੇ 'ਚ ਹੁਨਰ ਹੈ ਤਾਂ ਹੁਨਰ ਬੋਲਦਾ ਇਨਸਾਨ ਨੂੰ ਬੋਲਣ ਦੀ ਜ਼ਰੂਰਤ ਨਹੀਂ ਪੈਂਦੀ ਬਿਲਕੁਲ ਸੋ ਇਸੇ ਦੇ ਵਿੱਚ ਜੇਕਰ ਤੁਹਾਡੇ ਰੋਲ ਮਾਡਲ ਦੀ ਗੱਲ ਕਰੀਏ ਕਿ ਤੁਸੀਂ ਇਸ ਲਾਈਨ 'ਚ ਜਾਣ ਬਾਰੇ ਕਿੱਦਾਂ ਸੋਚਿਆ ਅਤੇ ਅੱਗੇ ਤੁਹਾਡਾ ਰੋਲ ਮਾਡਲ ਕੌਣ ਰਿਹਾ ਕਿ ਵੀ ਇਹਨੂੰ ਦੇਖ ਕੇ ਮੈਨੂੰ ਪ੍ਰੇਰਨਾ ਮਿਲਦੀ ਹੈ ਦੇਖੋ ਰੋਲ ਮਾਡਲ ਇਸ ਤਰ੍ਹਾਂ ਕੋਈ ਇੱਕ ਨਹੀਂ ਹੈਗਾ ਰੋਲ ਮਾਡਲ ਆਈ ਥਿੰਕ ਲਾਈਕ ਯੂ ਨੋ ਲਾਈਕ ਫੋਰ ਮੀ ਮਤਲਬ ਮੇਰਾ ਰੋਲ ਮਾਡਲ ਹੋਏਗਾ ਵਰਲਡ ਸਿਨੇਮਾ ਅਤੇ ਦੂਜਾ ਯੂ ਨੋ ਲਾਈਕ ਲਾਈਕ ਜਿਹੜੀ ਮੇਰੀ ਫੈਮਿਲੀ ਯੂ ਨੋ ਲਾਈਕ ਜਿਹੜਾ ਮੇਰਾ ਸਾਰਾ ਥੋੜ੍ਹਾ ਸਪੋਰਟ ਸਿਸਟਮ ਹੈ ਜਿਨ੍ਹਾਂ ਨੇ ਮਤਲਬ ਕਦੀ ਰੋਕਿਆ ਨਹੀਂ ਕਿ ਤੂੰ ਆ ਯੂ ਨੋ ਲਾਈਕ ਇਹ ਚੀਜ਼ ਤੂੰ ਨਾ ਕਰ ਬਿਲਕੁਲ ਲਾਈਕ ਮੈਂ ਯੂ ਨੋ MBBS ਕਰ ਲਈ MBBS ਤੋਂ ਬਾਅਦ ਮੈਂ ਫਿਰ ਇਸ ਲਾਈਨ 'ਚ ਪੈ ਗਿਆ ਕਿਸੇ ਨੇ ਕਦੀ ਆ ਨਹੀਂ ਕਿਹਾ ਕਿ ਨਹੀਂ ਯਾਰ ਇਹ ਤੂੰ ਕੀ ਕਰ ਰਿਹਾ ਬਿਲਕੁਲ ਇੱਕ ਡਾਕਟਰ ਬਣਨ ਤੋਂ ਬਾਅਦ ਤੁਸੀਂ ਫਿਲਮ ਮੇਕਰ ਬਣ ਗਏ ਜਾ ਕੇ ਹਾਂ ਅਤੇ ਰੋਲ ਮਾਡਲ ਤਾਂ ਉਹੀ ਹੈ ਬਾਕੀ ਯੂ ਨੋ ਮਤਲਬ ਵਰਲਡ ਸਿਨੇਮਾ ਹੈਗਾ ਫਿਲਮਾਂ ਦੇਖੋ ਤਾਂ ਸਿੱਖੀ ਚੱਲੋ ਬਿਲਕੁਲ ਅਤੇ ਹੁਣ ਜਿਹੜੇ ਯੂ ਨੋ ਲਾਈਕ ਜਦੋਂ ਮੈਂ ਮਤਲਬ ਕਾਲਜ ਗਿਆ ਸੀ ਉੱਥੇ ਇੱਕ ਸਾਡੇ ਸਰ ਹੈ ਉਹਨਾਂ ਦਾ ਨਾਂ ਹੈ ਜੀ ਲਾਈਕ ਯੂ ਨੋ ਹੀ ਇਜ਼ ਅ ਨੈਸ਼ਨਲ ਅਵਾਰਡ ਵਿਨਿੰਗ ਯੂ ਨੋ ਲਾਈਕ ਫਿਲਮ ਮੇਕਰ ਉਹਨਾਂ ਦਾ ਨਾਂ ਹੈ ਪਰੇਸ਼ ਕਾਮਦਾਰ ਉਹਨਾਂ ਦੇ ਨਾਲ ਅਸੀਂ ਬਹੁਤ ਯੂ ਨੋ ਸਰ ਗੱਲਬਾਤ ਕੀਤੀ ਹੈ ਲਾਈਕ ਦੋ ਤਿੰਨ ਸਾਲ ਚਾਰ ਸਾਲ ਅਤੇ ਹੀ ਵੁੱਡ ਬੀ ਅ ਵੈਰੀ ਯੂ ਨੋ ਲਾਈਕ ਵੈਰੀ ਸਟਰੋਂਗ ਮੈਂਟਰ ਇਨ ਮਾਈ ਲਾਈਫ ਅਤੇ ਬਾਕੀ ਬਿਲਕੁਲ ਸੋ ਜਦੋਂ ਲਗਾਤਾਰ ਜ਼ਿੰਦਗੀ ਦੇ ਵਿੱਚ ਅਜਿਹੇ ਇਨਸਾਨ ਆਉਂਦੇ ਰਹਿੰਦੇ ਨੇ ਜਿਨ੍ਹਾਂ ਤੋਂ ਸਾਨੂੰ ਅਲੱਗ ਹੀ ਤਰ੍ਹਾਂ ਦੀ ਮੋਟੀਵੇਸ਼ਨ ਮਿਲਦੀ ਹੈ ਫਿਰ ਬੰਦਾ ਸਕਸੈਸ ਦੇ ਵੱਲ ਜਲਦੀ ਪਹੁੰਚ ਜਾਂਦਾ ਪਹੁੰਚਦਾ ਜ਼ਰੂਰ ਹੈ ਪਰ ਕੋਈ ਜਲਦੀ ਪਹੁੰਚਦਾ ਹੈ ਕੋਈ ਦੇਰੀ ਨਾਲ ਪਹੁੰਚਦਾ ਹੈ ਅਤੇ ਜਦੋਂ ਇਨਸਾਨ ਵਧੀਆ ਮਿਲਦੇ ਰਹਿਣ ਫਿਰ ਇਨਸਾਨ ਥੋੜ੍ਹਾ ਜਲਦੀ ਪਹੁੰਚ ਜਾਂਦਾ ਸੋ ਸੂਰੀ ਜੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਬਹੁਤ ਹੀ ਵਧੀਆ ਲੱਗਿਆ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤਾਂ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਤੁਹਾਡੇ ਰੂਬਰੂ ਕਰਵਾਉਂਦੇ ਰਹੀਏ ਤੁਹਾਨੂੰ ਆਪਣੇ ਦਰਸ਼ਕਾਂ ਦੇ ਰੂਬਰੂ ਕਰਵਾਉਂਦੇ ਰਹੀਏ ਅਤੇ ਲੋਕਾਂ ਨੂੰ ਜੋ ਜਾਗਰੂਕ ਕਰਨ ਦੇ ਨਾਲ ਨਾਲ ਲੋਕਾਂ ਨੂੰ ਜੋ ਫਿਲਮੀ ਦੁਨੀਆ ਦੀ ਸੱਚਾਈ ਹੈ ਫਿਲਮੀ ਦੁਨੀਆ ਦੀਆਂ ਗੱਲਾਂ ਦੇ ਬਾਰੇ ਦੇ ਵਿੱਚ ਸਭ ਕੁਝ ਪਤਾ ਲੱਗਦਾ ਰਹੇ ਬਿਲਕੁਲ ਜੀ ਥੈਂਕ ਯੂ ਸੋ ਮਚ ਥੈਂਕ ਯੂ ਸੋ ਇਹ ਸੀ ਅਰਜੁਨ ਸੂਰੀ ਜੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ ਜੋ ਕਿ ਡਾਇਰੈਕਟਰ ਵੀ ਨੇ ਤੇ ਰਾਈਟਰ ਵੀ ਨੇ ਤੇ ਜਿਨ੍ਹਾਂ ਦੀ ਫਿਲਮ ਹੁਣੀ ਬੀਤੇ ਦਿਨ ਹੀ ਇੰਡੀਆ ਫਿਲਮ ਪ੍ਰੋਜੈਕਟ ਦੇ ਵਿੱਚ ਜੋ ਟੌਪ ਪ੍ਰਾਈਜ਼ ਵਿਨ ਕਰਕੇ ਆਈ ਹੈ ਸੋ ਇਹ ਸੀ ਜਲੰਧਰ ਦੀ ਖਾਸ ਸ਼ਖਸੀਅਤ ਇਸੇ ਤਰ੍ਹਾਂ ਹੋਰ ਸ਼ਖਸੀਅਤਾਂ ਦੇ ਨਾਲ ਵੀ ਮੁਲਾਕਾਤ ਕਰਾਉਂਦੇ ਰਵਾਂਗੇ ਹੁਣ ਮੈਨੂੰ ਪਰਮਜੀਤ ਕੌਰ ਸੈਣੀ ਦੇ ਇਜਾਜ਼ਤ ਤੁਸੀਂ ਵੇਖਦੇ ਰਹੋ ਅਜੀਤ ਵੈਬ ਟੀਵੀ ਧੰਨਵਾਦ ਥੈਂਕ ਯੂ ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ ਇੰਨਾ ਹੀ ਨਹੀਂ ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ ਟੀਵੀ ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਅਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਅਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ ਇੰਨਾ ਹੀ ਨਹੀਂ ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਅਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ ਤੁਹਾਡਾ ਆਪਣਾ ਭਰੋਸੇਯੋਗ ਚੈਨਲ ਤੁਹਾਡੀ ਆਪਣੀ ਆਵਾਜ਼ ਪੰਜਾਬ ਦੀ ਆਵਾਜ਼ ਅਜੀਤ